एप्पल दा आईफोन एप्पल ने नहीं बनाया सी ता किसने बनाया सी? एक अजिहा पंछी जिसदे मुछां हुंदियां हन। की तुसी एक अजिहे आदमी बारे जानदे हो जिसने अज तक कदे शराब नहीं पीती पर ओ हमेशा शराबी रहिंदा है? की होवेगा जेकर तुसी जिंदगी भर अपने कन्नां दे विच एयरफोन लगा के रखोगे? अजिहे रोचक तत जानने लई जुड़े रहो मेरे नाल, मैं तुहाडा होस्ट जसप्रीत सिंह, तुसी देख रहे हो जोट टीवी। जेकर तुसी अपने किसी दोस्त नूं कोई चंगी सलाह दिंदे हो ते तुहाडा दोस्त तुहाडी सलाह नूं सीरियसली नहीं लै रहा, तां तुहानूं अपने दोस्त नूं इह गल कहनी चाहीदी है कि मैनूं इह गल मेरी मां जां मेरे पिता ने दस्सी सी। इह इक साइकोलॉजिकल फैक्ट है कि लोग वड्डियां दीआं ते माता पिता दीआं गल्लां दे उत्ते ज़्यादा भरोसा करदे ने। यूके दे विच इक आदमी ने ग्रोसरी स्टोर तो अपने खाने के लिए सेब जाने के एप्पल मंगवाए, पर जो उसके घर एप्पल आए तो उस आदमी को मिले एप्पल की जगह पर आईफोन 12। तो जो उस आदमी ने ग्रोसरी स्टोर वाले को फोन किया कि मैं तो सेब मंगवाए सन तो तुम मैं आईफोन भेज दिता है, तो यह सुन के ग्रोसरी वाले ने कहा कि साढ़े को सेब नहीं सन इसलिए असी तो आईफोन भेज दिता है। पर बाद दे विच पता लग्या कि यह आईफोन की प्रमोशन करने का एक तरीका सी जिसनु टक्सो कंपनी कर रही थी। हुण तुहानूं दसदे आं इक अजिहे आदमी बारे जिहड़ा जन्म तो लैके हुण तक हमेशा नशे दे विच ही रहिंदा है। इह हन जी मैथ्यू हक, जिहड़े कि हमेशा ही शराबी रहिंदे ने, पर इन्हां ने अज तक कदे भी शराब नहीं पीती, पर इन्हां दा शरीर अपने अंदर खुद ही अलकोहल बना लैंदा है जिस कारण करके हमेशा शराबी रहिंदे हन। ते इस बीमारी दा नाम है आटो ब्रेन सिंड्रोम। तुहानू पता ही होगा कि एप्पल के फोन के चार्जर नहीं होंदा। एप्पल ने जो अपने फोन के चार्जर नू हटाया सी तां बहुत लोगों ने उन्हां दी आलोचना भी की सी। असल दे विच अजिहा करके एप्पल कंपनी ने चंगा ही किया, क्योंकि चार्जर नू फोन के बॉक्स चो बाहर कढ़न तो बाद 8,61,000 मैट्रिक टन जिन्ना कॉपर जिंक ते आयरन 2020 दे विच बचा लिया है। ज्यादातर देशों के जिहड़ियां सब्जियां उगदियां हन वह तकरीबन इको जिहे साइज दियां हुंदियां ने, पर अलास्का दे विच उगण वालियां सब्जियां थोड़ियां अलग हन। यह सधारण सब्जियां तो 20 गुणा ज्यादा वड्डियां हुंदियां ने। इसका कारण है सूरज की रोशनी, जिहड़ी कि आम किते हर देश दे विच सब्जियां नूं तकरीबन 10 घंटे मिलती है, उत्थे अलास्का दे विच उत्थों दीआं सब्जियां नूं सूरज की रोशनी 20 घंटे मिलती है। यही कारण करके नॉर्मल सब्जियां दे नालों अलास्का दीआं सब्जियां दा साइज वड्डा हुंदा है। यह जो तुहानू दिखाई दे रहा है यह कोई फोटोशॉप नहीं है, यह एक असल बीमारी है जिसनू मिरर हैंड सिंड्रोम कहा जाता है। इस बीमारी के नाल पीड़ित लोगों के हाथ के उपर 8 उंगलां होंदियां ने ते अंगूठा नहीं हुंदा, पर यह बीमारी दुनिया के विच बहुत ज़्यादा रेयर है। कुत्ते नूं सब तो वध वफादार जानवर मन्निया जांदा है ते इंसानां दे बहुत चंगे दोस्त भी हुंदे ने। साडे इह गल कहिण दे पिछे कई कारण ने। चीन दे विच इक कुत्ता सी जिसका नाम सी शेरोफ। चीन दे विच जदों कोविड जोरां दे उपर सी तां इस कुत्ते दे मालक नूं कोविड हो गया ते उसनूं होस्पिटल दे विच भर्ती करवा दिता गया। इस तों बाद इह कुत्ता हर रोज़ अपने मालक नूं मिलण दे लई होस्पिटल जांदा सी, पर इक दिन इस दे मालक ने इसनूं मिलना बंद कर दिता क्योंकि उसकी मौत हो गई सी कोविड दे कारण। पर फिर भी इह कुत्ता लगातार 3 महीने उसे होस्पिटल दे विच बैठ के अपने मालक दा इंतजार करता रहा। फिर भुख के कारण आखिरकार एक दिन मर गया। अमेरिका की एक कंपनी ने पीजा डिलीवर करने का एक अनोखा तरीका लभ्या है। इस कंपनी के जो तुम पीजे ऑर्डर करोगे तो फोन के उपर एक पेन कोड मिल जाएगा, तो फिर तुहाडे एड्रैस के उपर बिना ड्राइवर तो चलने वाली यह आटोमेटिक डिलीवरी कार आएगी, तो फिर इस कार के उपर लगे कंप्यूटर के उपर अपना पेन भरना पवेगा, तो पेन के हिसाब से ऑर्डर बाहर आ जाएगा। इस कार की अमेरिका के हॉस्टन शहर के टेस्टिंग चल रही है, तो छेती ही यह कार पूरे अमेरिका के पीजा डिलीवर करती दिखाई दे जाएगी। अज असी तुहानू एक अजिहा पंछी दिखावांगे जो तुसी पहला कदे नहीं देखिया होगा। इस पंछी का नाम है इंस्टाटन, इस नूं मुछां वाला पंछी भी कहा जाता है क्योंकि इस दे मूंह दे उपर इस तरह का फर बाहर निकलिया हुंदा है, पर इसका कोई काम नहीं है। पर इस फर के कारण काफ़ी ज़्यादा सोहना लगता है, तो अजिहा लगता है जिवें इस पंछी दे मुछां लगिया होण। यह एक साइकोलॉजिकल फैक्ट है कि जो तुम किसी सामने वाले उसके बारे कोई सच्ची गल दसोगे तो वह तुहाडी गल नूं इग्नोर कर देगा, जां फिर वह बहाने बनाउण लगेगा क्योंकि लोगों नूं सच सुनना पसंद नहीं है, क्योंकि सच सुनने के कारण लोगों की जो अपने आप दे विच फेक इमेज बनाई हुंदी है जिसनूं बना के वह खुश रहिंदे हन वह टुट जाती है। इस करके ज़्यादातर लोगों नूं अपने आप बारे सच सुनना पसंद नहीं हुंदा। सारे जानवरों के पंछियों की अपनी अपनी स्पैशल थां होंदी है जिथे जाके वह सौंदे हन, चाहे वह दिन भर उस तो किन्नी ही दूर क्यों ना हो, रात को सौण समय वह अपने आलणे या अपनी जगह के उपर जाके ही सौंदे ने। पर पांडा बहुत ज़्यादा आलसी होंदे ने, यह एक बार जिथे खाने लिए बैठ जाण घंटिया तक उत्थे ही बैठे रहिंदे ने ते उठदे नहीं। इस करके पांडा एक अजिहा जीव है जिहड़ा कि किते भी सौं जाता है, बस इसनूं थोड़ी जी बैठने लई जगह चाहीदी है ते उत्थे ही सौं जाता है। तकरीबन इसते बहुत ज़्यादा चांस ने कि पांडा इन्ना ज़्यादा आलसी हुंदा है कि जिस जगह ते बह के खाणा खांदा है उत्थे ही सौं जाता है।
19वीं सदी ਦੇ ਵਿੱਚ ਫਰਾਂਸ ਅਤੇ ਸਪੇਨ ਵਰਗੇ ਦੇਸ਼ਾਂ ਦੇ ਵਿੱਚ ਮੈਡੀਕਲ ਟੈਕਨੋਲੋਜੀ ਇੰਨੀ ਚੰਗੀ ਨਾ ਹੋਣ ਕਰਕੇ ਉੱਥੋਂ ਦੇ ਜਿਉਂਦੇ ਲੋਕਾਂ ਨੂੰ ਮਰਿਆ ਸਮਝ ਕੇ ਹੀ ਦਫਨਾ ਦਿੱਤਾ ਜਾਂਦਾ ਸੀ। ਜਿਵੇਂ ਕਿ ਕਿਸੇ ਕਾਰਨ ਕਰਕੇ ਕੋਈ ਆਦਮੀ ਬੇਹੋਸ਼ ਹੋ ਗਿਆ ਤਾਂ ਉਸ ਨੂੰ ਵੀ ਮਰਿਆ ਸਮਝ ਕੇ ਦਫਨਾ ਦਿੱਤਾ ਜਾਂਦਾ ਸੀ। ਜਿਉਂਦੇ ਲੋਕ ਕਬਰ ਦੇ ਵਿੱਚ ਦਫਨ ਨਾ ਹੋ ਜਾਣ, ਇਸ ਤੋਂ ਬਚਣ ਦੇ ਲਈ ਉੱਥੋਂ ਦੇ ਖੋਜਕਰਤਾ ਨੇ 19ਵੀਂ ਸਦੀ ਦੇ ਵਿੱਚ ਇੱਕ ਸੇਫਟੀ ਕਾਫਨ ਨਾਮ ਦੀ ਚੀਜ਼ ਬਣਾਈ। ਇਸ ਕਾਫਨ ਦੇ ਵਿੱਚ ਇੱਕ ਰੱਸੀ ਹੁੰਦੀ ਸੀ ਜਿਹੜੀ ਕਿ ਕਾਫਨ ਦੇ ਅੰਦਰ ਤੱਕ ਜਾਂਦੀ ਸੀ ਤੇ ਇਸ ਦੇ ਨਾਲ ਉੱਪਰ ਇੱਕ ਘੰਟੀ ਜੁੜੀ ਹੁੰਦੀ ਸੀ। ਇਸ ਦਾ ਮਤਲਬ ਇਹ ਸੀ ਕਿ ਜੇਕਰ ਕੋਈ ਜਿਉਂਦਾ ਇਨਸਾਨ ਕਾਫਨ ਦੇ ਵਿੱਚ ਦਫਨਾ ਦਿੱਤਾ ਗਿਆ ਹੈ ਤਾਂ ਉਹ ਰੱਸੀ ਨੂੰ ਖਿੱਚ ਕੇ ਘੰਟੀ ਵਜਾ ਕੇ ਦੱਸ ਸਕਦਾ ਹੈ ਕਿ ਮੈਂ ਜਿਉਂਦਾ ਹਾਂ ਤੇ ਮੈਨੂੰ ਬਾਹਰ ਕੱਢ ਲਓ। ਤੁਸੀਂ ਸਾਰੇ ਐਮਾਜ਼ਾਨ ਸਾਈਟ ਬਾਰੇ ਤਾਂ ਜਾਣਦੇ ਹੋਵੋਗੇ, ਪਰ ਕੀ ਤੁਹਾਨੂੰ ਪਤਾ ਹੈ ਕਿ ਐਮਾਜ਼ਾਨ ਦਾ ਪਹਿਲਾ ਨਾਮ ਕੀ ਸੀ? ਤੁਹਾਨੂੰ ਪਤਾ ਹੀ ਹੋਵੇਗਾ ਕਿ ਐਮਾਜ਼ਾਨ ਦੇ ਉੱਪਰ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਹਨ। ਇਸ ਕਰਕੇ ਹੀ ਜੈਫ ਬੇਜੋਸ ਨੇ ਇਸ ਨੂੰ ਇੱਕ ਜਾਦੂਈ ਨਾਮ ਦਿੱਤਾ ਸੀ। ਐਮਾਜ਼ਾਨ ਦਾ ਪਹਿਲਾ ਨਾਮ ਸੀ ਕਬਾਡਰਾ, ਜਿਹੜਾ ਕਿ ਆਬਰਾ ਦਾ ਡਾਬਰਾ ਜਾਦੂਈ ਨਾਮ ਦਾ ਰੈਫਰੈਂਸ ਸੀ। ਸਾਲ 1666 ਦੇ ਵਿੱਚ ਲੰਡਨ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਅੱਗ ਲੱਗੀ ਸੀ। ਇਹ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਜਿਸ ਨੂੰ ਗ੍ਰੇਟ ਫਾਇਰ ਆਫ ਲੰਡਨ ਵੀ ਕਿਹਾ ਜਾਂਦਾ ਹੈ। ਇਸ ਅੱਗ ਦੇ ਕਾਰਨ 13,200 ਘਰ ਬਰਬਾਦ ਹੋ ਗਏ ਸਨ ਤੇ 70,000 ਲੋਕ ਘਰੋਂ ਬੇਘਰ ਹੋ ਗਏ ਸਨ। ਪਰ ਇੱਥੇ ਸਭ ਤੋਂ ਵੱਧ ਹੈਰਾਨੀ ਦੀ ਗੱਲ ਇਹ ਹੈ ਕਿ ਇੰਨੀ ਭਿਆਨਕ ਅੱਗ ਲੱਗਣ ਤੋਂ ਬਾਅਦ ਵੀ ਲੰਡਨ ਦੇ ਵਿੱਚ 70,000 ਦੇ ਵਿੱਚੋਂ ਸਿਰਫ 6 ਲੋਕ ਮਰੇ ਸਨ, ਕੋਈ ਵੀ ਜ਼ਖਮੀ ਨਹੀਂ ਹੋਇਆ ਸੀ। ਪਰ ਅਜਿਹੀ ਸਥਿਤੀ ਦੇ ਵਿੱਚ 50% ਲੋਕਾਂ ਦੀ ਜਾਨ ਜ਼ਰੂਰ ਜਾਂਦੀ ਹੈ, ਪਰ ਇਸ ਅੱਗ ਦੇ ਵਿੱਚ ਸਿਰਫ 0.10% ਲੋਕਾਂ ਦੀ ਹੀ ਜਾਨ ਗਈ ਸੀ। ਇਹ ਜੋ ਤੁਹਾਨੂੰ ਦਿਖਾਈ ਦੇ ਰਿਹਾ ਹੈ ਇਹ ਕੋਈ ਆਮ ਪੈਰ ਦਾ ਐਕਸਰਾ ਨਹੀਂ, ਬਲਕਿ ਸਰ ਨਿਕੋਲਸ ਟੈਸਲਾ ਦੇ ਪੈਰ ਦਾ ਐਕਸਰਾ ਹੈ। ਇਹਨਾਂ ਨੇ ਆਪਣੇ ਪੈਰ ਦਾ ਇਹ ਐਕਸਰਾ ਆਪਣੇ ਵੱਲੋਂ ਬਣਾਈ ਗਈ ਡਿਵਾਈਸ ਦੇ ਨਾਲ ਹੀ ਲਿਆ ਸੀ 1896 ਦੇ ਵਿੱਚ, ਯਾਨੀ ਕਿ ਐਕਸਰਾ ਮਸ਼ੀਨ ਬਣਨ ਤੋਂ ਵੀ ਪਹਿਲਾਂ। ਮੈਕਡੋਨਸ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਫੇਮਸ ਹੈ। ਜੇਕਰ ਅੰਦਾਜ਼ੇ ਦੇ ਨਾਲ ਗੱਲ ਕਰੀਏ ਤਾਂ ਹਰ ਰੋਜ਼ ਪੂਰੀ ਦੁਨੀਆ ਦੇ ਵਿੱਚ 68 ਮਿਲੀਅਨ ਤੋਂ ਵੀ ਜ਼ਿਆਦਾ ਲੋਕ ਮੈਕਡੋਨਲਸ ਦੇ ਵਿੱਚ ਖਾਣਾ ਖਾਂਦੇ ਹਨ। ਇਹ ਯੂਕੇ ਦੀ ਪੂਰੀ ਆਬਾਦੀ ਤੋਂ ਵੀ ਵੱਧ ਹੈ, ਕਿਉਂਕਿ ਇੰਨੀ ਤਾਂ ਯੂਕੇ ਦੀ ਆਬਾਦੀ ਵੀ ਨਹੀਂ ਜਿੰਨੇ ਲੋਕ ਮੈਕਡੋਨਲਸ ਦੇ ਵਿੱਚ ਹਰ ਰੋਜ਼ ਖਾਣਾ ਖਾਂਦੇ ਨੇ। ਸ਼ੇਰ ਦੇ ਪੈਰਾਂ ਦੇ ਵਿੱਚ ਜਿਹੜੇ ਲੀਮਸ ਹੁੰਦੇ ਨੇ ਉਹ ਟਾਈਗਰ ਦੇ ਪੈਰਾਂ ਤੋਂ ਵੀ ਵੱਧ ਵੱਡੇ ਹੁੰਦੇ ਹਨ, ਭਾਵ ਕਿ ਸ਼ੇਰ ਦਾ ਕੱਦ ਤੇ ਪੈਰ ਟਾਈਗਰ ਤੋਂ ਵੱਡੇ ਹੁੰਦੇ ਨੇ। ਪਰ ਟਾਈਗਰ ਦੇ ਲੀਮਸ ਸ਼ੇਰ ਦੇ ਨਾਲੋਂ ਕਾਫੀ ਛੋਟੇ ਹੁੰਦੇ ਨੇ, ਪਰ ਇਹ ਮਜ਼ਬੂਤ ਤੇ ਤਾਕਤਵਰ ਹੁੰਦੇ ਨੇ ਸ਼ੇਰ ਨਾਲੋਂ। ਕਾਕਰੋਚ ਦੁਨੀਆ ਦਾ ਪਹਿਲਾ ਅਜਿਹਾ ਇੱਕ ਜੀਵ ਹੈ ਜਿਸਨੇ ਸਪੇਸ ਦੇ ਵਿੱਚ ਬੱਚੇ ਦਿੱਤੇ ਹਨ। ਇੱਕ ਰਸ਼ੀਅਨ ਕਾਕਰੋਚ ਜਿਸ ਦਾ ਨਾਮ ਹੌਪ ਹੈ, ਇਸਨੇ ਸਪੇਸ ਦੇ ਵਿੱਚ 33 ਬੱਚਿਆਂ ਨੂੰ ਜਨਮ ਦਿੱਤਾ ਹੈ। ਆਪਣੀ ਗਰਭ ਅਵਸਥਾ ਦੇ ਦੌਰਾਨ ਇਹ 22 ਦਿਨ ਸਪੇਸ ਦੇ ਵਿੱਚ ਸੀ ਜਿਸ ਦੌਰਾਨ ਇਸਨੇ ਬੱਚਿਆਂ ਨੂੰ ਜਨਮ ਦਿੱਤਾ। ਇਹ ਡਾਇਮੰਡ ਜਿਹੜਾ ਤੁਹਾਨੂੰ ਆਪਣੀ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ ਹੈ ਇਹ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਰੇਅਰ ਹੈ। ਜਿਵੇਂ ਕਿ ਪੂਰੀ ਦੁਨੀਆ ਦੇ ਵਿੱਚ ਕੋਹੇਨੂਰ ਵੀ ਇਕਲੌਤਾ ਡਾਇਮੰਡ ਹੈ, ਉਸੇ ਤਰ੍ਹਾਂ ਇਹ ਡਾਇਮੰਡ ਵੀ ਪੂਰੀ ਦੁਨੀਆ ਦੇ ਵਿੱਚ ਇਕੱਲਾ ਅਜਿਹਾ ਡਾਇਮੰਡ ਹੈ ਜਿਸ ਦੇ ਅੰਦਰ ਵੀ ਡਾਇਮੰਡ ਹੈ, ਤੇ ਅੱਜ ਤੱਕ ਕਿਸੇ ਨੂੰ ਵੀ ਅਜਿਹਾ ਹੀਰਾ ਕਦੇ ਵੀ ਨਹੀਂ ਮਿਲਿਆ, ਤੇ ਕੁਦਰਤੀ ਅਜਿਹਾ ਹੀਰਾ ਮਿਲਣ ਦੇ ਚਾਂਸ 0.001% ਹੁੰਦੇ ਨੇ। ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ ਆਪਣੀ ਬਾਇਓਗ੍ਰਾਫੀ ਦੇ ਵਿੱਚ ਇਹ ਗੱਲ ਕਹੀ ਸੀ ਕਿ ਜੇਕਰ ਤੁਸੀਂ ਰੇਸ ਦੇ ਵਿੱਚ ਭੱਜੋਗੇ ਤੇ ਜਿੱਤੋਗੇ ਤਾਂ ਤੁਹਾਨੂੰ ਸਾਹਮਣੇ ਤੋਂ ਨਾਇਕੀ ਅਤੇ ਪੂਮਾ ਦੇ ਸ਼ੂ ਮਿਲਣਗੇ, ਪਰ ਜੇਕਰ ਤੁਸੀਂ ਵੇਟ ਕਰੋਗੇ ਕਿ ਮੈਨੂੰ ਨਾਇਕੀ ਤੇ ਪੂਮਾ ਦੇ ਸ਼ੂ ਮਿਲਣ, ਮੈਂ ਫੇਰ ਹੀ ਭੱਜਾਂ, ਇਸ ਦੇ ਨਾਲ ਨਾ ਤਾਂ ਤੁਹਾਨੂੰ ਨਾਇਕੀ ਜਾਂ ਪੂਮਾ ਦੇ ਸ਼ੂ ਮਿਲਣਗੇ ਤੇ ਨਾ ਹੀ ਤੁਸੀਂ ਜਿੱਤ ਸਕੋਗੇ ਤੇ ਨਾ ਹੀ ਤੁਸੀਂ ਭੱਜ ਸਕੋਗੇ। ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਆਈਫੋਨ ਕਿਸ ਕੰਪਨੀ ਨੇ ਬਣਾਇਆ ਸੀ ਤਾਂ ਤੁਸੀਂ ਸਾਰੇ ਕਹੋਗੇ ਐਪਲ ਕੰਪਨੀ ਨੇ, ਪਰ ਇੱਥੇ ਆਪਾਂ ਸਾਰੇ ਗਲਤ ਹਾਂ। ਆਈਫੋਨ ਨੂੰ ਸਭ ਤੋਂ ਪਹਿਲੀ ਵਾਰ ਐਪਲ ਕੰਪਨੀ ਨੇ ਨਹੀਂ ਬਲਕਿ ਸਿਸਕੋ ਕੰਪਨੀ ਨੇ ਬਣਾਇਆ ਸੀ, ਤੇ ਸਿਸਕੋ ਕੰਪਨੀ ਨੇ ਸਿਸਕੋ ਅਤੇ ਆਈਫੋਨ ਯਾਨੀ ਕਿ ਇੰਟਰਨੈਟ ਫੋਨ ਇਹ ਦੋਨੇ ਨਾਂ ਆਪਣੇ ਅੰਡਰ ਰਜਿਸਟਰਡ ਕਰਵਾਏ ਸਨ, ਉਹ ਵੀ ਉਸ ਟਾਈਮ ਜਦੋਂ ਸਮਾਰਟਫੋਨ ਬਣਨੇ ਸ਼ੁਰੂ ਹੋਏ ਸਨ। ਤੇ ਫਿਰ ਜਦੋਂ ਸਾਲ 2006 ਦੇ ਵਿੱਚ ਸਟੀਵ ਜੋਬ ਆਪਣਾ ਫੋਨ ਲਾਂਚ ਕਰਨ ਬਾਰੇ ਸੋਚ ਰਹੇ ਸਨ ਤਾਂ ਉਹਨਾਂ ਨੇ ਵੀ ਆਪਣੇ ਫੋਨ ਦਾ ਆਈਫੋਨ ਨਾਮ ਹੀ ਚੁਣਿਆ, ਪਰ ਇਹ ਨਾਮ ਆਲਰੇਡੀ ਰਜਿਸਟਰਡ ਹੋਣ ਦੇ ਕਾਰਨ ਉਹਨਾਂ ਨੂੰ ਕਾਫੀ ਜ਼ਿਆਦਾ ਡਾਲਰ ਦੇਣੇ ਪਏ ਸਨ ਸਿਸਕੋ ਕੰਪਨੀ ਨੂੰ। ਪਰ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਪੈਸੇ ਵਸੂਲ ਹੋ ਗਏ, ਕਿਉਂਕਿ ਅੱਜ ਦੁਨੀਆ ਦਾ ਸਭ ਤੋਂ ਬੈਸਟ ਫੋਨ ਆਈਫੋਨ ਹੀ ਹੈ। ਕੀ ਹੋਵੇਗਾ ਜੇਕਰ ਤੁਸੀਂ ਸਾਰੀ ਜ਼ਿੰਦਗੀ ਆਪਣੇ ਕੰਨਾਂ ਦੇ ਵਿੱਚ ਏਅਰਫੋਨ ਲਗਾ ਕੇ ਘੁੰਮਦੇ ਰਹੋ? ਇਹ ਸੁਣਨ ਦੇ ਵਿੱਚ ਤਾਂ ਕਾਫੀ ਜ਼ਿਆਦਾ ਸੀਰੀਅਸ ਨਹੀਂ ਲੱਗਦਾ, ਪਰ ਇਹ ਬਹੁਤ ਜ਼ਿਆਦਾ ਭਿਆਨਕ ਹੋਵੇਗਾ। ਤੁਸੀਂ ਨੋਟਿਸ ਕੀਤਾ ਹੋਣਾ ਹੈ ਕਿ ਜਦੋਂ ਤੁਸੀਂ ਜ਼ਿਆਦਾ ਸਮੇਂ ਤੱਕ ਆਪਣੇ ਕੰਨਾਂ ਦੇ ਵਿੱਚ ਏਅਰਫੋਨ ਲਗਾਉਂਦੇ ਹੋ ਤਾਂ ਤੁਹਾਡੇ ਕੰਨਾਂ ਦੇ ਵਿੱਚ ਹੌਲੀ ਹੌਲੀ ਹਲਕਾ ਹਲਕਾ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਤੇ ਜੇਕਰ ਉਹੀ ਏਅਰਫੋਨ ਲਗਾ ਕੇ ਤੁਸੀਂ ਰਾਤ ਨੂੰ ਸੌਂ ਜਾਓ ਤਾਂ ਤੁਹਾਡਾ ਉਹ ਦਰਦ ਕਾਫੀ ਜ਼ਿਆਦਾ ਵੱਧ ਜਾਵੇਗਾ। ਜ਼ਿਆਦਾ ਸਮੇਂ ਤੱਕ ਏਅਰਫੋਨ ਲਗਾਉਣ ਦੇ ਨਾਲ ਤੁਹਾਡੀ ਸੁਣਨ ਸ਼ਕਤੀ ਅਤੇ ਸੋਚਣ ਸ਼ਕਤੀ ਦੇ ਉੱਪਰ ਕਾਫੀ ਜ਼ਿਆਦਾ ਫਰਕ ਪੈਂਦਾ ਹੈ, ਤੇ ਲਗਾਤਾਰ ਇਹਨਾਂ ਨੂੰ ਲਗਾ ਕੇ ਰੱਖਣ ਦੇ ਨਾਲ ਤੁਹਾਡੇ ਕੰਨਾਂ ਦੇ ਜਿਹੜੇ ਏਅਰ ਡ੍ਰਮ ਹੁੰਦੇ ਨੇ ਉਹ ਖਰਾਬ ਹੋ ਜਾਂਦੇ ਹਨ ਤੇ ਤੁਹਾਨੂੰ ਨਾਰਮਲ ਕੰਮ ਕਰਨ ਦੇ ਵਿੱਚ ਵੀ ਕਾਫੀ ਜ਼ਿਆਦਾ ਮੁਸ਼ਕਲ ਆਵੇਗੀ ਤੇ ਤੁਹਾਡੇ ਸਿਰ ਦੇ ਵਿੱਚ ਹਲਕਾ ਹਲਕਾ ਦਰਦ ਰਹਿਣਾ ਸ਼ੁਰੂ ਹੋ ਜਾਵੇਗਾ ਤੇ ਇਹ ਤੁਹਾਡੇ ਕੰਨਾਂ ਅਤੇ ਸਿਰ ਦੇ ਵਿੱਚ ਦਰਦ ਇੱਕ ਦਿਨ ਇੰਨਾ ਜ਼ਿਆਦਾ ਵੱਧ ਜਾਵੇਗਾ ਜਿਸ ਨੂੰ ਤੁਸੀਂ ਸਹਾਰ ਨਹੀਂ ਸਕੋਗੇ। ਇਹ ਇੰਨਾ ਜ਼ਿਆਦਾ ਖਤਰਨਾਕ ਤਾਂ ਨਹੀਂ ਹੁੰਦਾ ਕਿ ਤੁਹਾਡੀ ਜਾਨ ਲੈ ਲਵੇ, ਪਰ ਫਿਰ ਵੀ ਇਹ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦਾ ਹੈ, ਤੇ ਇਸ ਲਈ ਜਿੰਨਾ ਜ਼ਿਆਦਾ ਹੋ ਸਕੇ ਬਿਨਾਂ ਏਅਰਫੋਨ ਤੋਂ ਫੋਨ ਨੂੰ ਵਰਤਣਾ ਚਾਹੀਦਾ ਹੈ। ਇਹ ਸਾਂਝੀ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਹਾਂ ਉਸ ਦੇ ਬਾਰੇ ਕੁਝ ਰੋਚਕ ਤਾਂ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਯੂਟਿਊਬ ਦੇ ਚੈਨਲ ਜੋ ਟੀਵੀ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਫੇਸਬੁੱਕ ਦੇ ਪੇਜ ਜੋ ਟੀਵੀ ਨੂੰ ਜ਼ਰੂਰ ਫੋਲੋ ਕਰਨਾ।